सत श्री अकाल दोस्तों, स्वागत है एक होर वीडियो दे विच। आपां फास्ट ट्रेन लैके पहुँच गए हैं साउथ हाल। पंजाबियों का गढ़ है लंडन दे विच, वैसे इंग्लिश दे विच तां ओ इन्नी तेज जांदियां इह पंजाबी दे विच बोर्ड लिख के लाए आ। जिन्ने स्टेशन ते बोर्ड सी सारे पंजाबी दे विच लगे आ। आ मेरे मगर खड़ी आ ट्रेन, इहदे ते आए सी। बहुत फास्ट लंघदियां ट्रेनां इत्थों। बाहर निकल के देखते हैं ये पूरा इलाका किहो जिहा। दो गुरद्वारा साहब आप दोनों ही जाना, प्रशादा भी छकना। उस तो बिना पंजाबियों दियां दुकानां, पंजाबी कल्चर, इधर पंजाबी बैंकां भी है। पूरे रोड ते गेड़ा दिंदे आ आपां, पूरी डिटेल नाल देखते हैं साउथ हाल, नाले वीडियो दे विच तुहानूं दिखाउंदे आ। स्टेशन तो बाहर निकलदे ही एक गुरद्वारा साहब तो मेरे सामने ही है, तुहानूं दिखदा गुरद्वारा श्री गुरु सिंह सभा साउथ हाल। इधर भी चलांगे। गुरद्वारा साहब के सामने ही शुरू हो जाता है बाजार। अगे तक जाके आने काफ़ी दूर तक सारा एरिया यह फैलिया वा। इधरली साइड सारिया पंजाबी दुकाना, शायद हजे स्टोर सारे ओपन नहीं हुए। देश प्रदेश पग वाला हो सामने, पंजाब नैशनल बैंक है कोले जाके दिखाना। इधरली साइड बड़ा फेमस रेस्टोरेंट गलासी जंक्शन है ये। मैनू लगता शायद हुण चलदा नहीं, मैनू किसी ने कहा सी कहिंदे हुण ये चलदा नहीं, ये थले हुण होर रेस्टोरेंट बनया। गलासी जंक्शन के थले हुण रेस्टोरेंट बनया वा सरवणा भवन। पहला गलासी जंक्शन है काफ़ी मशहूर सी, नाल ही पंजाब नैशनल बैंक आ गई है, भी बंद पई आ शायद। छुट्टी अज पता नहीं की चक्कर है, शायद लेट खुलदी है, काफ़ी कुछ बंद पिया। हूँ तो 12 बज गए, छुट्टी छट्टी कोई हो शुक्रवार को, बाकी कुछ योजा माहौल आ। इतें आ गए तो ऐ लगता जिमें अपने किसी पंजाबी बाजार च आ गए होंने। ओ दूर तक मेला ही लग्या पिया, सारे सारे गेड़ा दे के आने हौली। उदू पहला सब्जी की मार्केट आ, इधर सब्जियां पईयां, पंजाबी च भी लग्या बोर्ड मोर फूड्स, भिंडियां करेले कद्दू कुछ मर्जी लै लो सब कुछ मिलता इत्थे। उदू बिना बाकी होर कम्यूनिटियां भी मिल जांदियां, जिवें सामने उहनू दिखदा संतरे बड़े वड्डे वड्डे पए आ, 2 पाउंड दे किलो। अपने पंजाब नाल संबंधित हर चीज़ मिलती है इत्थे, सारियां अपने वालियां सब्जियां सुब्जियां पईयां। उदू बिना इंडियन रेस्टोरेंट, कपड़े दियां दुकानां, ट्रैवल एजेंट बहुत सारे इत्थे बैठे आ। आ कपड़े दे थान पए आ जिवें अपने पए हुंदे आ, सेम हजे खुल रहियां दुकानां। एक आ गया कपड़िया दा शोरूम जिहा, इधर बूरे अगे जाके रैशी इलाका जिहा। आ नाल ही रैशी इलाका आ जांदा लोकां दे घर है। आ सामने वाले घर तां काफ़ी पुराने बने लगदे आ, विच आ नवें भी हुंदे आ, पर डिजाइन तकरीबन एक तरह का, तो छोटे छोटे घर आ इत्थे सारे। आ तारां दा डिजाइन बनाया देख लो, पहला मैनू लग्गिया कि वैसे कोई चीज़ बनाई हुई है डिजाइन अंग वाली, पर नहीं, कल्ले कल्ले घर नूं जांदियां तारां, एंटर इंटरनेट वालियां होणगियां, फाइबर केबल लगदी आ, पूरा स्टार बनया पिया, चार छपेरे जांदियां सारे घरां नूं। बाकी आ बाजार देख लो, लगता किसी पास्यों बाहरले देश च फिरदे आ, जमा ही अपने वाला माहौल आ। दुकानां दुकूनां दा स्टाइल भी उवें ही आ सारा, ज़्यादातर अपने पंजाबी या पाकिस्तानी सारे उही अपने लोग इत्थे देखने मिलते हैं। बाई गन्ने रखी बैठा, गन्ने का जूस बनाउंदा पर आप तो सुत्ता पिया हजे। उदू बिना देख लो कपड़े दे स्टोर, प्लास्टिक का समान सारा उवें सड़कां ते पिया जिवें अपने पिया हुंदा, फट्टियां होर झाड़ू झूड़ू पखे प्लास्टिक के टब, बिलकुल समान भी अपने वाला, तो दुकाना का डिजाइन भी सारा अपने वाला। टेंची पए आ, पखे पए आ, विच गर्मी जे किसी नूं लोड़ हुंदी होऊ तां बैग बूग पए आ, 5 पाउंड दियां लोहरां मिली जांदियां, धरिया भी सड़क ते इहनां ने उवें ही आ जिवें अपने बाजार भरे पए हुंदे आ। सामने तुहानूं दिखदा जलेबी जंक्शन है, काफ़ी मशहूर है, ट्राई करदे आ चल के, तो गड्डियां वाले रोकदे रोकदे नहीं लत्तां च वाड़दे आउंदे आ। आ बाई दी मार्केट है कपड़े दी, जलेबी जंक्शन, कड़क चाए ते नाल ही शेरे पंजाब क्लॉथ हाउस। जलेबी जंक्शन बहुत मशहूर शॉप है, मैं पहला दस के हटिया, पर जलेबियां ट्राई करन असीं गए सीगे, वो क्लोज आ कहिंदे, पर इह कारण जा रहे हैं फिर खुलणगे शाम नूं। चल कोई नहीं, इन्ना टाइम तो है नहीं कि आपां शाम तक रुक के नाल ही कड़क चाए। उदू बाद सरदार जी का शेरे पंजाब कपड़े की दुकान है, शायद मुस्लिम वीर चला रहे आ जलेबी जंक्शन नूं, इस करके वो प्रे कर जा रहे हैं, अज शुक्रवार है। चलो कोई गल नहीं, मन तो बहुत सी कि जलेबी ट्राई कर गए इन्हां दी, बड़ा नैट ते सुनिया सी, चल कदे फिर सही, हुण आपां अगे चलते हैं। आ जिवें साडे मोगे दे विच बाग गली नहीं तंग जी, उवें मार्केट बनी हुई है, भेड़ियां भेड़ियां दुकानां, आर्टिफिशियल ज्वेलरी काफ़ी दूर तक है, अगे तक उदू बिना सलून सलान बने हैं दोनों पास, आ कपड़े वाले।
ਕਿਸੇ ਪਾਸਿਓਂ ਨਹੀਂ ਲੱਗਦਾ ਵੀ ਇੱਥੇ ਆਪਾਂ ਇੰਗਲੈਂਡ 'ਚ ਫਿਰਦੇ ਹਾਂ। ਜੁੱਤੀਆਂ ਦੀਆਂ ਦੁਕਾਨਾਂ, ਏਟੀਐਮ ਲੰਡਨ ਦੇ ਵਿੱਚ ਹਰ ਜਗ੍ਹਾ ਹੀ ਆਏ ਆ, ਕੰਧਾਂ 'ਚ ਫਿੱਟ ਕੀਤੇ ਹੁੰਦੇ ਆ, 3-4 ਆ, ਉਹ ਬਾਈ ਖੜਾ ਪੈਸੇ ਕਢਾਈ ਜਾਂਦਾ। ਆਪਣੇ ਵਾਂਗੂ ਸਪੈਸ਼ਲ ਕਮਰੇ ਨਹੀਂ ਬਣਾਏ, ਕੰਧਾਂ ਜਿਹੀਆਂ 'ਚ ਹੀ ਫਿੱਟ ਕਰ ਜਾਂਦੇ ਆ। ਇੱਕ ਹੋਰ ਬੜਾ ਵੱਡਾ ਸਟੋਰ ਆ ਗਿਆ, ਨਾਲ ਨਾਲ ਸਾਰੇ ਰਿਹਾਇਸ਼ੀ ਇਲਾਕੇ ਆ ਜਾਂਦੇ ਆ। ਰੋਡ ਤੋਂ ਜਦੋਂ ਹੀ ਸਾਈਡ 'ਤੇ ਹੁੰਦੇ ਹਾਂ ਅਤੇ ਉੱਪਰ ਇਸ ਤਰ੍ਹਾਂ ਦੇ ਸਟੋਰ, ਪੰਜਾਬੀ ਸਟੋਰ, ਗੋਲ ਗੋਲ ਗੱਪੇ, ਗੋਲ ਗੱਪੇ ਲਏ ਆ ਆਪਾਂ ਵੀਰੇ ਤੋਂ। ਵੀਡੀਓ ਦੇ ਵਿੱਚ ਉਹ ਆਉਣਾ ਨਹੀਂ ਚਾਹੁੰਦੇ। 3.5 ਪਾਉਂਡ ਦੇ ਪਲੇਟ ਆ 6। ਕਿਵੇਂ ਆ ਗਗਨ, ਇੰਡੀਆ ਵਾਲਾ ਟੇਸਟ ਆ? ਕਿਉਂ ਜ਼ਿਆਦਾ ਮਿਰਚ ਆ? ਬਾਕੀ ਗੋਲ ਗੱਪਿਆਂ ਤੋਂ ਇਲਾਵਾ ਹੋਰ ਕਈ ਆਈਟਮਾਂ ਮਿਲਦੀਆਂ ਇੱਥੇ, ਰੇਟ ਤੁਸੀਂ ਸਕਰੀਨ 'ਤੇ ਦੇਖ ਲਓ। ਇੱਧਰ ਘੁੰਮਣ ਦਾ ਸਵਾਦ ਹੀ ਵੱਖਰਾ ਆਉਂਦਾ, ਸਾਰੇ ਪੰਜਾਬੀ ਉੱਡ ਉੱਡ ਮਿਲਦੇ ਆ, ਖਾਸ ਕਰਕੇ ਜਿਹੜੇ ਪੁਰਾਣੇ ਇੱਥੇ ਰਹਿੰਦੇ ਆ। ਗੋਲ ਗੱਪੇ ਵੀ ਅਸੀਂ ਤਾਂ ਹੀ ਟਰਾਈ ਕੀਤੇ ਸੀ ਕਿ ਦੇਖਦੇ ਹਾਂ ਕਿਵੇਂ ਦੀ ਬੋਲਬਾਣੀ ਇਹਨਾਂ ਦੀ, ਠੀਕ ਸੀ, ਵਧੀਆ ਸੀ। ਇੰਡੀਆ ਵਾਲਾ ਟੇਸਟ ਇੰਡੀਆ ਤੋਂ ਬਾਹਰ ਤਾਂ ਨਹੀਂ ਮਿਲਦਾ, ਪਰ ਇਹ ਵੀ ਸਵਾਦ ਸੀਗੇ। 3.5 ਪਾਉਂਡ ਦੇ 6, ਤਕਰੀਬਨ 400 ਰੁਪਈਏ ਦੇ। ਕੋਈ ਗੱਲ ਨਹੀਂ, ਟਰਾਈ ਕਰਨ ਵਾਸਤੇ ਖਾਧੇ ਸੀ ਆਪਾਂ। ਕਾਫੀ ਦੂਰ ਤੱਕ ਫੈਲਿਆ ਯਾਰ ਇਹ ਬਾਜ਼ਾਰ, ਤਾਂ ਮੁੱਕਣ ਦਾ ਨਾਂ ਹੀ ਨਹੀਂ ਲੈਂਦਾ। ਵਾਹਵਾ ਟਾਈਮ ਹੋ ਗਿਆ ਸਾਨੂੰ ਗੇੜਾ ਦਿੰਦਿਆਂ ਨੂੰ। ਪੰਜਾਬ ਦਾ ਕੋਈ ਸ਼ਹਿਰ ਲਾ ਲਓ, ਮੋਗਾ, ਲੁਧਿਆਣਾ, ਉਵੇਂ ਹੀ ਲੱਗਦਾ ਜਮਾਂ। ਹਰ ਚੀਜ਼ ਮਿਲਦੀ ਆ, ਜਿਹੜੀ ਮਰਜ਼ੀ ਚੀਜ਼ ਲੈ ਲਓ, ਪਲਾਸਟਿਕ ਦੇ ਭਾਂਡਿਆਂ ਤੋਂ ਲੈ ਕੇ ਕੱਪੜੇ ਤੱਕ, ਗੋਲ ਗੱਪੇ, ਰੈਸਟੋਰੈਂਟ, ਸਾਰਾ ਕੁਛ ਪਿਆ ਇੱਥੇ। ਇੰਡੀਅਨ ਰੈਸਟੋਰੈਂਟ, ਕੁਲਫੀਆਂ, ਹੋਰ ਇੱਧਰ ਬਾਈ ਡਰਾਈ ਫਰੂਟ ਦੀ ਦੁਕਾਨ ਲਾਈ ਬੈਠਣ ਨਾਲ, ਜਵੈਲਰੀ ਜਵੈਲਰੀ ਦੀਆਂ ਕਾਫੀ ਵੱਡੀਆਂ ਮਾਰਕੀਟਾਂ। ਸਮੋਸੇ ਪਏ ਆ, ਗੱਚਕ ਪਈ ਆ ਇੱਧਰ ਸਾਹਮਣੇ, ਜਿੱਥੋਂ ਤੱਕ ਨਿਗਾਹ ਜਾਂਦੀ ਹੈ। ਬਾਜ਼ਾਰ ਦਾ ਮੁੱਕਣ ਦਾ ਨਾਂ ਹੀ ਨਹੀਂ ਲੈ ਰਿਹਾ। ਆਪਾਂ ਥੋੜ੍ਹਾ ਬਹੁਤਾ ਹੋਰ ਗੇੜਾ ਦਿੰਦੇ ਹਾਂ, ਫਿਰ ਆਪਾਂ ਗੁਰੂ ਘਰ ਜਾਣਾ, ਗੁਰਦੁਆਰਾ ਸਾਹਿਬ ਦੇਖਣੇ ਆ ਦੋਨੇ। ਆਹ ਦੇਖ ਲਓ ਕੁਛ, ਬਾਕੀ ਆ ਬਾਈ ਸਬਜ਼ੀ ਦੀ ਰੇਹੜੀ ਲਾਈ ਬੈਠਾ, ਕੇਲੇ ਕੂਲੇ ਪਏ ਆ, ਉਹ ਆਉਂਦਾ ਸਮਾਨ ਚੱਕੀ ਕੇਲੇ। ਆ ਹੋਰ ਆ ਗਈਆਂ ਭਾਂਡੇ ਵਾਲੀਆਂ ਦੁਕਾਨਾਂ, ਪਹਿਲਾਂ ਵੀ ਦਿਖਾਈਆਂ ਸੀ, ਇੱਧਰ ਵੀ ਪਏ ਆ ਭਾਂਡੇ, ਅਤੇ ਨਾਲ ਆ ਬਾਈ ਖਿਡੌਣਿਆਂ ਦੀ ਦੁਕਾਨ ਲਾਈ ਬੈਠਾ। ਬਾਕੀ ਰੱਖੜੀਆਂ ਆ ਗਈਆਂ, ਉਹ ਲਾਈਆਂ ਪਈਆਂ ਰੱਖੜੀਆਂ ਵੀ। ਬੈਂਕ ਆਫ ਬੜੌਦਾ, ਪੰਜਾਬ ਨੈਸ਼ਨਲ ਬੈਂਕ, ICICI ਬੈਂਕ, ਇਹ 3 ਬੈਂਕ ਇੱਥੇ ਹੈਗੀਆਂ। ਬੈਂਕ ਆਫ ਬੜੌਦਾ ਵਾਲਿਆਂ ਦੀ ਤਾਂ ਬ੍ਰਾਂਚ ਹੀ ਬਹੁਤ ਸੋਹਣੀ ਹੈ, ਇੰਨੀਆਂ ਸੋਹਣੀਆਂ ਬ੍ਰਾਂਚਾਂ ਆਪਣੇ ਤਾਂ ਖੋਲ੍ਹਦੇ ਨਹੀਂ। ਪੰਜਾਬੀ ਨਾਨ, ਕੁਲਚਾ, ਕਿੰਗ, ਲਟਰਮ ਪਟਰਮ। ਇੱਧਰ ਘੁੰਮਣ ਦਾ ਯਾਰ ਸਵਾਦ ਹੀ ਵੱਖਰਾ, ਮੈਂ ਪਹਿਲਾਂ ਵੀ ਕਹਿ ਕੇ ਆਇਆ, ਇੰਨੇ ਦਿਨ ਹੋ ਗਏ ਸਾਨੂੰ ਇੰਗਲੈਂਡ 'ਚ ਘੁੰਮਦਿਆਂ ਨੂੰ, ਇੱਥੇ ਆ ਕੇ ਤਾਂ ਜੀਓ ਹੀ ਲੱਗ ਗਿਆ। ਆਹ ਨਾਲ ਇੱਕ ਹੋਰ ਸਬਜ਼ੀ ਮੰਡੀ ਆ ਗਈ, ਫਰੂਟ ਪਏ ਆ, ਸਬਜ਼ੀਆਂ ਪਈਆਂ, ਦੇਖ ਲਓ ਕਿਹੜੀ ਸਬਜ਼ੀ ਆ ਜਿਹੜੀ ਇੱਥੇ ਹੈ ਨਹੀਂ। ਨਾਲ ਹੀ ਇਹਦੇ ICICI ਬੈਂਕ ਆ, ਇਹ ਬੈਂਕ 'ਚ ਮੈਂ ਵੀ ਖਾਤਾ ਖੁਲਾਇਆ ਸੀ ਇੰਡੀਆ ਤੋਂ ਬੈਠੇ ਬੈਠੇ ਨੇ, ਵਰਤਿਆ ਨਹੀਂ ਪਾ। ਸਬਜ਼ੀ ਮੰਡੀ ਕੁਛ ਜ਼ਿਆਦਾ ਹੀ ਵੱਡੀ ਆ ਗਈ, ਰਸ਼ ਵੀ ਜ਼ਿਆਦਾ ਆ ਦੂਰ ਤੱਕ। ਆਹ ਬਾਈ ਵੱਡੀ ਬੱਸ ਨੂੰ ਤਿਆਰ ਕਰਾ ਕੇ ਰੈਸਟੋਰੈਂਟ ਬਣਾਈ ਬੈਠਾ, ਹੁੰਦਾ ਤਾਂ ਵੈਸੇ ਆਪਣੇ ਵੀ ਆਪਾਂ ਜਿਹੜੀਆਂ ਲੰਡਨ 'ਚ ਇਹ ਵੱਡੀਆਂ ਬੱਸਾਂ ਚੱਲਦੀਆਂ ਉਹ ਹੈ, ਅਤੇ ਨਾਂ ਰੱਖਿਆ ਮੇਰੀ ਮਰਜ਼ੀ। ਆਹ ਇੱਧਰ ਫਿਰ ਥਾਨਾ ਦੇ ਢੇਰ ਲਾਏ ਪਏ ਆ, ਬੇਬੇ ਹੋਣੀ ਸ਼ੋਪਿੰਗ ਕਰਦੀਆਂ। ਬਾਜ਼ਾਰ ਤਾਂ ਤਕਰੀਬਨ ਆਪਾਂ ਘੁੰਮਿਆ ਏ, ਦੇਖਿਆ ਏ ਹੌਲੀ ਹੌਲੀ, ਵੀਡੀਓ 'ਚ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਜ਼ਿਆਦਾ ਤੋਂ ਜ਼ਿਆਦਾ। ਬਾਕੀ ਹੁਣ ਆਪਾਂ ਗੁਰੂ ਘਰ ਚੱਲਦੇ ਹਾਂ, ਮੇਰੇ ਸਾਹਮਣੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਸਾਊਥ ਹਾਲ, ਪਹਿਲਾਂ ਆਪਾਂ ਇੱਥੇ ਚੱਲਾਂਗੇ, ਫਿਰ ਆਪਾਂ ਗੁਰੂ ਨਾਨਕ ਦਰਬਾਰ ਚੱਲਾਂਗੇ, ਉਹ ਵੀ ਰੇਲਵੇ ਲਾਈਨ ਕਰੋਸ ਕਰਕੇ ਇੱਥੋਂ ਨੇੜੇ ਹੀ ਹੈ, ਅੰਦਰ ਚੱਲ ਕੇ ਦਰਸ਼ਨ ਕਰਦੇ ਹਾਂ, ਥੋੜ੍ਹੀ ਥੋੜ੍ਹੀ ਵੀਡੀਓ ਬਣਾਵਾਂਗੇ, ਜ਼ਿਆਦਾ ਨਹੀਂ, ਗੁਰਦੁਆਰਾ ਸਾਹਿਬ ਦੀ ਆਪਾਂ ਵੀਡੀਓ ਬਣਾਉਣੀ। ਬਾਹਰਲਾ ਏਰੀਆ ਕੁਛ ਇਸ ਤਰ੍ਹਾਂ ਦਾ, ਗੁਰਦੁਆਰਾ ਸਾਹਿਬ ਦੇ 4 ਚੁਫੇਰੇ ਪਾਰਕਿੰਗ ਵੀ ਬਣੀ ਹੈ, ਕਾਫੀ ਵੱਡੀ ਪਾਰਕਿੰਗ ਹੈ। ਅੰਦਰ ਆ ਕੇ ਦੋਨੀ ਸਾਈਡ ਜੋੜਾ ਘਰ ਬਣੇ ਹੋਏ ਆ, ਬੀਬੀਆਂ ਵਾਸਤੇ ਅਲੱਗ ਅਤੇ ਬੰਦਿਆਂ ਵਾਲਾ ਅਲੱਗ। ਆ ਅੰਦਰੋਂ ਇਸ ਤਰ੍ਹਾਂ ਦਾ ਬਣਿਆ ਹੋਇਆ ਦਰਬਾਰ ਸਾਹਿਬ, ਆਪਾਂ ਮੱਥਾ ਟੇਕ ਕੇ ਕੁਛ ਟਾਈਮ ਬੈਠ ਕੇ ਫਿਰ ਲੰਗਰ ਵੀ ਛਕਣਾ ਇੱਥੋਂ, ਬਹੁਤ ਹੀ ਸੋਹਣਾ ਬਣਿਆ ਵਾ। ਆਹ ਲੰਗਰ ਦੀ ਐਂਟਰੀ ਹੈ, ਅੱਗੇ ਚੱਲ ਕੇ ਦੇਖਦੇ ਹਾਂ, ਸਾਹਮਣੇ ਉਹ ਲੱਗਿਆ ਟੇਬਲ, ਉੱਥੋਂ ਸਾਰਿਆਂ ਨੂੰ ਭਾਂਡਿਆਂ 'ਚ ਪਾ ਪਾ ਕੇ ਪ੍ਰਸ਼ਾਦਾ ਮਿਲੀ ਜਾਂਦਾ। ਕੁਛ ਲੋਕ ਬੈਠ ਕੇ ਛਕ ਲੈਂਦੇ ਆ, ਜਿਨ੍ਹਾਂ ਤੋਂ ਨਹੀਂ ਬੈਠ ਕੇ ਛਕਿਆ ਜਾਂਦਾ ਉਹਨਾਂ ਵਾਸਤੇ ਖੜ੍ਹ ਕੇ ਟੇਬਲ ਵੀ ਬਣੇ ਆ ਪ੍ਰਸ਼ਾਦਾ ਛਕਣ ਨੂੰ। ਜਾਇਆ ਏ ਆਪਾਂ ਗੁਰਦੁਆਰਾ ਸਾਹਿਬ, ਦਰਸ਼ਨ ਕਰ ਲਏ, ਪ੍ਰਸ਼ਾਦਾ ਛਕ ਲਿਆ। ਗੁਰਦੁਆਰਾ ਸਿੰਘ ਸਭਾ ਸੀਗਾ ਇਹ, ਗੁਰੂ ਸਿੰਘ ਸਭਾ। ਹੁਣ ਆਪਾਂ ਗੁਰੂ ਨਾਨਕ ਦਰਬਾਰ ਜਾਣਾ, ਸਨ 'ਚ ਟ੍ਰੇਨ ਸਟੇਸ਼ਨ ਆਉਂਦਾ ਜਿੱਥੇ ਆਪਾਂ ਉਤਰੇ ਸੀ। ਇਹ ਗੁਰਦੁਆਰਾ ਸਾਹਿਬ ਤਾਂ ਟ੍ਰੇਨ ਸਟੇਸ਼ਨ ਤੋਂ ਬਾਹਰ ਨਿਕਲਦੇ ਸਾਰ ਹੀ ਹੈ, ਅਤੇ ਜਿਹੜੇ ਦੂਸਰਾ ਗੁਰੂ ਨਾਨਕ ਦਰਬਾਰ ਗੁਰਦੁਆਰਾ ਸਾਹਿਬ ਆ, ਉਹ ਪੁਲ ਦੇ ਦੂਸਰੀ ਸਾਈਡ ਹੈ। ਦੇਖਦੇ ਹਾਂ, ਮੈਂ ਜੇ ਦੂਰ ਹੋਇਆ ਤਾਂ ਨੈੱਟ 'ਤੇ ਪਾ ਲੈਂਦੇ ਹਾਂ। ਸਾਨੂੰ ਤੁਰੇ ਜਾਂਦਿਆਂ ਨੂੰ ਇੱਕ ਗੁਰਦੁਆਰਾ ਸਾਹਿਬ ਹੋਰ ਦਿਖ ਗਏ, ਨਾਮ ਤਾਂ ਇਸ ਗੁਰਦੁਆਰਾ ਸਾਹਿਬ ਦਾ ਵੀ ਗੁਰਦੁਆਰਾ ਸ਼੍ਰੀ ਗੁਰੂ
ਸਿੰਘ ਸਭਾ ਹੀ ਆ, ਪਰ ਇਹ ਨਵਾਂ ਬਣਿਆ ਹੋਇਆ ਅਤੇ ਕਾਫੀ ਵੱਡਾ ਹੈ। ਅੰਦਰੋਂ ਚੱਲ ਕੇ ਦਰਸ਼ਨ ਕਰਦੇ ਹਾਂ। ਸਾਨੂੰ ਇਸ ਬਾਰੇ ਪਹਿਲਾਂ ਤਾਂ ਜਾਣਕਾਰੀ ਹੈ ਨਹੀਂ ਸੀ ਕਿ ਗੁਰਦੁਆਰਾ ਸਾਹਿਬ ਇੱਥੇ ਵੀ ਹੈ। ਇੱਕ ਤਾਂ ਉਹ ਸਟੇਸ਼ਨ ਦੇ ਉੱਪਰ ਹੀ ਸੀ, ਇਹ ਸਟੇਸ਼ਨ ਤੋਂ ਲੈਫਟ ਹੈਂਡ ਸਾਈਡ 10 ਕੁ ਮਿੰਟ ਦੀ ਵੋਕ ਕਰਕੇ ਆ। ਜਿਹੜਾ ਵੀਡੀਓ ਦੇ ਵਿੱਚ ਪਹਿਲਾਂ ਤੁਹਾਨੂੰ ਬਾਜ਼ਾਰ ਦਿਖਾਇਆ, ਉਸ ਤਰ੍ਹਾਂ ਦਾ ਬਾਜ਼ਾਰ ਇੱਧਰ ਵੀ ਹੈਗਾ। ਇੰਡੀਅਨ ਦੁਕਾਨਾਂ ਇੱਧਰ ਵੀ ਕਾਫੀ ਹੈ ਅਤੇ ਤੁਰੇ ਜਾਂਦਿਆਂ ਨੂੰ ਸਾਨੂੰ ਦਿਖ ਗਿਆ। ਹੁਣ ਅੰਦਰ ਚੱਲਦੇ ਹਾਂ। ਬਹੁਤ ਸਾਰੇ ਪੰਜਾਬੀ ਗੱਡੀਆਂ 'ਚ ਉੱਤਰ ਉੱਤਰ ਕੇ ਜਾ ਵੀ ਰਹੇ ਆ ਅੰਦਰ। ਦੇਖਦੇ ਹਾਂ ਆਪਾਂ ਵੀ ਦਰਸ਼ਨ ਕਰਕੇ ਆਉਂਦੇ ਹਾਂ। ਇੱਥੇ ਕਿਸੇ ਦਾ ਅੱਜ ਵਿਆਹ ਹੋਈ ਜਾਂਦਾ। ਇਸ ਗੁਰੂ ਘਰ ਦੇ ਵਿੱਚ ਵੀ ਦੋ ਹਾਲ ਬਣੇ ਆ। ਤਕਰੀਬਨ ਸਾਰੇ ਗੁਰਦੁਆਰਿਆਂ ਦੇ ਵਿੱਚ ਹੀ ਹਾਲ ਤਾਂ ਇੱਕ ਤੋਂ ਜ਼ਿਆਦਾ ਆ, ਕਿਉਂਕਿ ਲੋਕ ਵਿਆਹ ਕਰਨ ਆਉਂਦੇ ਰਹਿੰਦੇ ਆ। ਆਹ ਸਾਰੇ ਵਿਆਹ ਵਾਲੇ ਆ, ਆਪਾਂ ਉੱਪਰਲੀ ਮੰਜ਼ਿਲ 'ਤੇ ਚੱਲਦੇ ਹਾਂ। ਉੱਪਰ ਦਰਬਾਰ ਸਾਹਿਬ ਬਣੇ ਆ। ਅੰਦਰੋਂ ਇਹ ਵੀ ਬਹੁਤ ਸੋਹਣਾ ਬਣਿਆ। ਕਵੀਸ਼ਰੀ ਜਥਾ ਲੱਗਿਆ, ਕਵੀਸ਼ਰੀ ਚੱਲੀ ਜਾਂਦੀ ਹੈ। ਪੂਰਾ ਸੋਹਣਾ ਬਣਿਆ ਵਾ, ਲੋਕ ਆਈ ਜਾਂਦੇ ਆ, ਜਾਈ ਜਾਂਦੇ ਆ ਮੱਥਾ ਟੇਕ ਕੇ। ਬਾਕੀ ਇਹਨਾਂ ਨੇ ਬਜ਼ੁਰਗਾਂ ਦੇ ਬੈਠਣ ਨੂੰ ਜਿਹੜੇ ਸੋਫੇ ਲਾਏ ਆ ਨਾ, ਉਹ ਨਵੇਂ ਤਰੀਕੇ ਨਾਲ ਲਾਏ ਆ। ਉਹ ਥਾਂ ਨੀਵਾਂ ਰੱਖਿਆ, ਜਿਹੜਾ ਬੰਦਾ ਸੋਫੇ 'ਤੇ ਬਹਿੰਦਾ ਉਹ ਵੀ ਬਾਕੀ ਗਰਾਊਂਡ ਦੇ ਬਰਾਬਰ ਹੀ ਬਹਿੰਦਾ, ਉੱਚਾ ਨਹੀਂ ਬੈਠਦਾ। ਇਹ ਚੀਜ਼ ਇਹਨਾਂ ਨੇ ਵਧੀਆ ਬਣਾਈ। ਬਾਕੀ ਆ ਦੋ ਦਰਬਾਰ ਸਾਹਿਬ ਆ ਆਮਣੋ ਸਾਹਮਣੇ। ਹੁਣ ਆਪਾਂ ਆ ਗਏ ਗੁਰਦੁਆਰਾ ਗੁਰੂ ਨਾਨਕ ਦਰਬਾਰ, ਅਤੇ ਇਹਦੇ ਸਾਹਮਣੇ ਹੀ ਬਿਲਕੁਲ ਗੁਰਦੁਆਰਾ ਗੁਰੂ ਅਮਰਦਾਸ ਜੀ ਹੈ। ਹੁਣ ਇਹਨਾਂ ਗੁਰੂ ਘਰਾਂ ਦੇ ਆਪਾਂ ਅੰਦਰ ਤਾਂ ਨਹੀਂ ਜਾਣਾ, ਕਿਉਂਕਿ ਟ੍ਰੇਨ ਦਾ ਟਾਈਮ ਹੋ ਗਿਆ। ਪਹਿਲਾਂ ਦੋ ਗੁਰਦੁਆਰਿਆਂ ਦੇ ਆਪਾਂ ਅੰਦਰੋਂ ਜਾ ਕੇ ਵੀ ਦਰਸ਼ਨ ਕਰ ਆਏ ਹਾਂ। ਵੈਸੇ ਇਹ ਨਾਲ ਹੀ ਸੀ, ਜਿਹੜਾ ਪਿੱਛੇ ਗੁਰਦੁਆਰਾ ਸਿੰਘ ਸਭਾ ਸੀ ਉਹਦੇ ਬਿਲਕੁਲ ਨਾਲ 2-4 ਮਿੰਟ ਦੀ ਵਾਕ 'ਤੇ ਆ ਗੁਰਦੁਆਰਾ ਨਾਨਕ ਦਰਬਾਰ, ਅਤੇ ਸਾਹਮਣੇ ਉਹ ਜੋ ਦਿਖਦਾ ਉੱਥੇ ਆ ਗੁਰਦੁਆਰਾ ਗੁਰੂ ਅਮਰਦਾਸ ਜੀ। ਜੇ ਤੁਸੀਂ ਵੀ ਲੰਡਨ ਘੁੰਮਣ ਆਏ ਹੋਏ ਆ ਤਾਂ ਸਾਊਥ ਹਾਲ ਤਾਂ ਇੱਕ ਦਿਨ ਆਉਂਗੇ ਹੀ ਆਉਂਗੇ, ਇਹ ਹੋ ਨਹੀਂ ਸਕਦਾ ਇੱਥੇ ਨਾ ਆਵੋ। ਬਹੁਤ ਵਧੀਆ ਸਾਡਾ ਦਿਨ ਲੰਘਿਆ ਇੱਥੇ ਆ ਕੇ, ਜੀ ਲੱਗ ਗਿਆ, ਪੂਰੇ ਪੰਜਾਬ ਵਾਲਾ ਮਾਹੌਲ ਸੀ। ਤੁਸੀਂ ਜਦੋਂ ਵੀ ਲੰਡਨ ਘੁੰਮਣ ਆਵੋ, ਇੱਕ ਪੂਰਾ ਦਿਨ ਸਾਊਥ ਹਾਲ ਇਸ 'ਤੇ ਰੱਖਣਾ। ਪੂਰਾ ਬਾਜ਼ਾਰ ਪੂਰਾ ਦੇਖ ਲਿਆ ਸੀ, ਪੰਜਾਬੀ ਲੋਕਾਂ ਨਾਲ ਭਰਿਆ ਵਾ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ। ਹੁਣ ਸਾਡੀ ਟ੍ਰੇਨ ਦਾ ਟਾਈਮ ਹੋ ਗਿਆ, ਅਸੀਂ ਟ੍ਰੇਨ ਲੈ ਕੇ ਵਾਪਸ ਚੱਲੇ ਹਾਂ ਸਿਟੀ ਜਿੱਥੇ ਸਾਡਾ ਹੋਟਲ ਹੈ। ਇਸ ਵੀਡੀਓ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ।